सत श्री अकाल जी सारयां नूं। सब तो पहला तो बड़ा थैंक यू तुहाडा सारयां दा टाइम कढ़न लई। भी मेरा नाम एडवोकेट हरसिमरन घुम्मण आ, वकील आ जी। तो अज की जिहड़ी प्रेस कॉन्फ्रेंस असी कर रहे हैं वह हैगी भलथ के जिहड़े MLA आ सुखपाल खहरा। बेसिकली मैं इस केस के नाल इन्हां दे होर भी जिन्ने भी केसिज आ मैं इन्हां नूं शुरू तो फॉलो करता आ रहा। इनफैक्ट इन्हां दा जिहड़ा इन्होंने विधानसभा तो अस्तीफा दिता सीगा उहदा भी केस जिहड़ा सीगा उह असी ही लड़िया सीगा कि जिहड़ा एंटी डिफेक्शन लॉ जिहड़ा पंजाब दी विधानसभा दे विच लागू होया सीगा उह भी केस मैं ही देख रहा सी। ते जी अज दी गल करदे आ कि मैं लगातार TV चैनल्स ते सारे थावां ते देख रहा कि सुखपाल सिंह खहरा दी अरैसट तों बाद लगातार एक परसैप्शन बिल्ड करन दी कोशिश कीती जा रही है कि वो आवाज़ चकते आ, मुद्दे चकते आ, मुद्दे चकन करके उन्होंने खिलाफ़ जी कार्रवाई की गई, यही परसैप्शन बनाई जा रही जी। तो मैं तुम्हें दसना चाहना कि सुखपाल सिंह खहरा जिन्हें भी चाहे पोलीटल लीडर आ पंजाब दे विच, सब तो वह जो किसी बंद दे जुडिशरी दे विच जे लिंक आ तो मने जाते सुखपाल सिंह खहरा। तो सुखपाल सिंह खहरा पहलों तो ही इंटेल सी, पहलों तो ही इनफोरमेसन सी। उन्होंने इस दिन लई, हाँ ये जरूर है उन्होंने अरैसट का दिन नहीं पता होगा कि अचनचेत इदा आगे अरैसट करनगे, पर उन्होंने इस चीज़ का पहला पता सीगा कि कार्रवाई होनी। वो कार्रवाई किदा पता सीगा वो मैं तुहानू प्रूफ भी कर दूंगा, डॉक्यूमेंट्स भी हैगे आ। तां उन्होंने बेसिकली हुण तो एक महीना डेढ़ महीना पहला तो इस चीज़ का जिहड़ा आ पैर बनने शुरू कर दिते सीगे। की हुंदा जी, क्योंकि उन्होंने खुद नूं पता कि वो गिल्टी है इस केस दे विच। हुण जिहड़ा बंदा गिल्टी हुंदा आ उन्होंने हुण किसे ते ते ब्लेम पाउणा सीगा। सब तो सौखा ब्लेम पाउणा किहदे ते हुंदा कि जिहड़ा बंदा पावर ते उत्ते इल्जाम ला दिओ। हुण तुसीं आप मन के चलो कि तुसीं भी सियासत कदों दी कवर करदे आ, किन्ने लीडरां दी इंटरव्यू कीती होणी है, तुसीं देखिआ कि एक लीडर अपना म्यार तो एक लैवल हुंदा उस लैवल तो थले नहीं गिरदा कदी भी, लैंग्वेज भी गला नहीं कढ़न लग पैंदा। तुसीं एक चीज़ नोटिस करियो इन्हां दी हिस्टरी देख के, जिन्नियां भी पिछले महीने डेढ़ तो इन्होंने बहुत अब्यूजिव लैंग्वेज रैलियां ते जाके जिद्दां मिनिस्टर कटारू चक सीगे उन्हां दे खिलाफ़ किदां इदां अज तक दी सुणिआ कदी देखिआ कितें। वो बेसिकली मुद्दा ये नहीं सी कि उन्हां खिलाफ़ बोलना, मुद्दा ये बनाउणा सीगा कि कल नूं जदों कार्रवाई होवे तो मैं इल्जाम किहदे ते लाउणा, इनोसेंस किदां प्रूव करूँगा अपनी, क्योंकि गिल्टी तो हैगे आ। तो उन्होंने हुण किसे ते इल्जाम लाउणा, उन्हें देखिआ कि पावर च बंदे किहड़े आ। जिद्दां हुण एक नाम रट लिया CM भगवंत मान दा, हुण कहता जी मैं उन्हां दी वाइफ बारे बोलिया आ ते तां मेरे खिलाफ़ कार्रवाई कदी, मतलब मैं हुण बिल्कुल लीगल पॉइंट ऑफ व्यू तो आपां शुरू करदे बिल्कुल केस दी। इन्हां दी मैं तुहानूं पहलां समझाउणा चाहुंदा केस है कि 2015 च 5 तरीक तीजा महीना जिहड़ा आ उह एक परचा दर्ज हुंदा आ NDPS एक्ट दा, फाजिलका जलालाबाद सदर जिहड़ा थाणा आ उत्थे उह परचा जिहड़ा आ उह परचे दे विच 11 जणिआं ते FIR हुंदी, विच सुखपाल खहरे दा नाम नहीं सी। पर उस तो एग्जैक्टली 4 दिन बाद एक जिमनी बेसिकली इज़ नॉट अ पब्लिक डॉक्यूमेंट कि जिदा FIR एक्सैस हों, जिमनी का नहीं हों, पर वो लेटर ऑन वह भी चीज़ तुम जिमनी भी एक कॉपी तो जो बयान है वह भी तुम दिखाऊँगा कि 9 तरीक जिमनी जी केस डायरी वेद जे SP उदो DSP सके अजमेर सिंह, उन्होंने वो बकायदा मैनशन किया जिमनी नंबर 5 9 तरीक तीजा महीना 2015 कि जिदा आप इस केस की पड़ताल करते हैं तो सारे जिहड़े इशारे आ सुखपाल सिंह खहरे वल जांदे आ। उहदे लई हाईकोर्ट की जिहड़ी इन्होंने सुखपाल खहरे की पाई हुई इस चीज़ ते मैं ऑर्डर वाइज ऑर्डर चलूँगा बिल्कुल ही। तो उन्होंने कहा कि सारी जिहड़ी चीज़ां आ सुखपाल खहरे वल इशारा कर दियां। उन्होंने ये गल अपने SSP नूं दसी, बठिंडा जोन के IG उन्होंने एक सिट बनाती, सिट ने पड़ताल शुरू करती अपनी। हुण तुसीं ये देखो कि तुसीं एक नॉर्मल गल करते हैं कि वह जिहड़े 11 बंदे सुखपाल खहरे का नाम नहीं सी। हुण सुखपाल खहरे का जदों FIR दे विच नाम ही है नहीं सीगा तो सुखपाल सिंह खहरा इस रिट पटीशन दे राही आ जिहड़ी कॉपी है तुसीं देख सकते किन्ने पेज आ, ये सुखपाल सिंह खहरा की तैयार की हुई है। ये सुखपाल सिंह खहरा ने जदों उन्हां दा परचे च नाम ही नहीं सीगा तो उन्होंने हाईकोर्ट क्यों अप्रोच की कि CBI नूं मामला जिहड़ा आ उन्हां नूं दे दित्ता जावे। जदों इस केस दे विच SSP ने आके बयान दिता एफीडेविट ते दिता कि असी ते अजे पड़ताल शुरू की है, अजे तां किसे दा नाम जिहड़े हैगे FIR चो तां हैगे आ,
ਜਦੋਂ ਕਿਸੇ ਦਾ ਨਾਮ ਹੀ ਨਹੀਂ ਲਿਆ, ਜਦੋਂ ਇਹਨਾਂ ਦਾ ਨਾਮ ਆਊਗਾ ਉਦੋਂ ਇਹ ਆ ਕੇ ਆਪਣਾ ਜੋ ਇਹਨੂੰ ਕੰਟੈਸਟ ਕਰਨਾ ਚਾਹੁੰਦੇ ਕਰ ਲੈਣ। ਉਹਨਾਂ ਨੇ ਉਹ ਐਫੀਡੇਵਿਟ 'ਤੇ ਲਿਖ ਕੇ ਦਿੱਤਾ। ਉਹਨਾਂ ਨੂੰ ਜਦੋਂ ਇਹ ਅਸ਼ੋਰਿਟੀ ਹੋ ਗਈ ਸੁਖਪਾਲ ਖਹਿਰਾ ਨੂੰ ਕਿ ਮੇਰਾ ਪਰਚੇ 'ਚ ਨਾਮ ਨੇਗਾ, ਅਤੇ ਉਹਨਾਂ ਨੇ ਉਹਨੂੰ ਵਿਦਡਰੋਅ ਕਰ ਲਿਆ। ਹੁਣ ਤੁਸੀਂ ਕਦੇ ਇੱਦਾਂ ਹੋ ਸਕਦਾ ਹੈ ਕਿ ਤੁਹਾਡਾ ਕੋਈ ਯਾਰ ਦੋਸਤ ਹੋਵੇ ਦੂਰੋਂ ਨੋਨ, ਉੱਤੇ ਪਰਚਾ ਹੋ ਜੇ ਪਰ ਤੁਸੀਂ ਆਪਣੇ ਵਕਾਲਤ ਮਤਲਬ ਵਕਾਲਤਨਾਮਾ ਤੁਸੀਂ ਸਾਈਨ ਕਰਕੇ ਅਤੇ ਉਹਦੇ ਬਿਹਾਫ 'ਤੇ ਤੁਸੀਂ ਕੇਸ ਲਾ ਦਿਓ, ਨਹੀਂ ਲਾ ਸਕਦੇ। ਜਿਹਦਾ ਪਰਚੇ 'ਚ ਨਾਮ ਹੈ ਤਾਂ ਲਾਓਗੇ। ਤੋ ਇਹ ਤੋਂ ਇਹ ਪਤਾ ਲੱਗਦਾ ਕਿ ਉਹਨਾਂ ਦੇ ਦਿਲ ਦੇ ਵਿੱਚ ਗਿਲਟ ਸੀਗਾ, ਉਹਨਾਂ ਨੂੰ ਪਤਾ ਸੀਗਾ ਮੈਂ ਕਿਤੇ ਨਾ ਕਿਤੇ ਇਨਵੋਲਵ ਹੋਇਆ, ਤਾਂ ਹੀ ਆ ਜਿਹੜੀ ਰਿਟ ਪਟੀਸ਼ਨ ਪਾਈ। ਬਾਅਦ 'ਚ ਵਿਦਡਰੋਅ ਇਸ ਕਰਕੇ ਕਰ ਲਈ ਉਹਨਾਂ ਨੇ ਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ ਮੇਰਾ ਨਾਮ ਨੇਗਾ, ਠੀਕ ਹੈ ਜੀ। ਉਹ ਤੋਂ ਬਾਅਦ 2017 2017 ਦੇ ਵਿੱਚ ਜਿਹੜੀ ਸਿੱਟ ਸੀਗੀ, ਉਹਨਾਂ ਨੇ ਆਪਣੀ ਜਿਹੜੀ ਜੋ ਵੀ ਰਿਪੋਰਟ ਪੇਸ਼ ਕਰਨੀ ਹੋਊਗੀ ਕੋਰਟ ਦੇ ਸਾਹਮਣੇ ਕੀਤੀ। ਉਹਦੇ ਵਿੱਚ ਉਹਨਾਂ ਨੇ ਜਿਹੜੇ ਐਵੀਡੈਂਸਿਸ ਆਪਾਂ ਕਹਿੰਦੇ ਹਾਂ ਉਹਨਾਂ ਨੂੰ ਲੱਗੇ ਕਿ ਇਹ ਯਾਰ ਵੈਲਿਡ ਆ। ਕਾਰਨ ਇਹ ਆ ਕਿ ਉਹ 319 ਦੀ ਇੱਕ ਐਪਲੀਕੇਸ਼ਨ ਮੂਵ ਕਰਦਾ ਆ, ਉਹਦੇ ਵਿੱਚ ਜੱਜ ਸਾਹਿਬ ਇਹ ਆਰਡਰ ਪਾਸ ਕਰਦੇ ਆ ਉਹਨੂੰ ਨੋਨ ਅਵੇਲੇਬਲ ਵਾਰੰਟ ਇਸ਼ੂ ਕਰ ਦਿੰਦੇ ਸੁਖਪਾਲ ਖਹਿਰਾ ਨੂੰ। ਹੁਣ ਇੱਥੇ ਜੀ ਟਾਈਮਿੰਗ ਬਹੁਤ ਮਾਇਨੇ ਰੱਖਦੀ ਏ ਉਸ ਆਰਡਰ ਦੀ। ਆਰਡਰ ਜਿਹੜਾ ਆ ਜਿੱਦਣ ਆਰਡਰ ਪਾਸ ਹੁੰਦਾ, ਉਹ ਮੈਂ ਇੱਥੋਂ ਪ੍ਰੂਵ ਵੀ ਕਰ ਸਕਦਾ ਹਾਂ ਕਿ ਉਹ ਜਿੱਦਣ ਆਰਡਰ ਪਾਸ ਕਰਦੇ ਜੱਜ ਸਾਹਿਬ, ਆਰਡਰ ਦੀ ਕਾਪੀ ਇਹ ਜੀ, ਉਹ ਆਹ ਆਰਡਰ ਸੀਗਾ ਜੀ। ਇਹਦੇ ਵਿੱਚ ਜੱਜ ਸਾਹਿਬ ਆਰਡਰ ਪਾਸ ਕਰਦੇ ਹੋਏ ਲਿਖਦੇ ਆ, ਐਸ ਦੀ ਥਿੰਗ ਸਟੈਂਡ ਆਊਟ ਦਿਸ ਐਫ ਆਈ ਆਰ 35 ਵਰ ਰਜਿਸਟਰਡ ਐਂਡ ਚਲਾਨ ਅਗੇਂਸਟ 10 ਅਕਿਊਜ਼ਡ ਵਰ ਪ੍ਰੈਜੈਂਟਡ ਬਾਈ ਮੈਂਸ਼ਨਿੰਗ ਦੈਟ ਆਫਟਰ ਇਨਵੈਸਟੀਗੇਸ਼ਨ ਚਲਾਨ ਅਗੇਂਸਟ ਦੀ ਰਿਮੇਨਿੰਗ ਅਕਿਊਜ਼ਡ ਵਿਲ ਬੀ ਫਾਈਲਡ। ਉਹ ਕਹਿ ਰਹੇ ਆ ਕਿ 10 ਦੇ ਖਿਲਾਫ ਚਲਾਨ ਪੇਸ਼ ਹੋ ਗਏ, ਅਤੇ ਉਹਨਾਂ ਨੇ ਮੈਂਸ਼ਨਿੰਗ ਕੀਤੀ ਹੈ ਸਟੇਟ ਦੇ ਕਿ ਜਿਹੜੇ ਬਾਕੀ ਅਕਿਊਜ਼ ਜਿਹੜੇ ਐਡੀਸ਼ਨਲ ਅਕਿਊਜ਼ਡ ਹੈ ਜਿਹੜੇ 319 'ਚ ਉਹਨਾਂ ਨੇ ਸੱਦੇ, ਜੇ ਸੁਖਪਾਲ ਖਹਿਰਾ ਦਾ ਨਾਮ ਸੀ, ਉਹਨਾਂ ਦੇ PA ਦਾ ਨਾਮ ਸੀ, ਉਹਨਾਂ ਦੇ PSO ਦਾ ਨਾਮ ਸੀ, ਗੁਰਦੇਵ ਸਿੰਘ ਦੇਬੀ ਦੀ ਸਿਸਟਰ ਦਾ ਨਾਮ ਸੀ, ਇੱਕ ਮੇਜਰ ਸਿੰਘ ਬਾਜਵਾ ਜਿਹੜਾ ਨਸ਼ਾ ਵੇਚਦਾ ਉਹਦਾ ਨਾਮ ਸੀ, ਉਹਨਾਂ ਖਿਲਾਫ਼ ਅਸੀਂ ਜਿਹੜਾ ਚਲਾਨ ਪੇਸ਼ ਕਰਾਂਗੇ। ਉਹ ਅੱਗੇ ਲਿਖਦੇ ਆ ਕਿ ਵਾਈਡ ਮਾਈ ਸੈਪਰੇਟ ਜਜਮੈਂਟ ਆਲ ਦੀ ਅਕਿਊਜ਼ਡ ਅਗੇਂਸਟ ਹੂਮ ਦੀ ਚਲਾਨ ਵਰ ਪ੍ਰਜੈਂਟਡ ਐਕਸੈਪਟ 1 ਆਰ ਕਨਵਿਕਟਡ ਟੂਡੇ। ਇੱਥੇ ਜੱਜ ਸਾਹਿਬ ਇਹ ਗੱਲ ਕਰਦੇ ਆ ਕਿ ਸਿਰਫ ਅਤੇ ਸਿਰਫ ਉਹ ਜਿਹੜੇ ਅਕਿਊਜ਼ਡ ਆ ਉਹਨਾਂ ਨੂੰ ਕਨਵਿਕਟ ਕੀਤਾ ਗਿਆ। ਇਹ ਆਰਡਰ ਇਸ ਗੱਲ ਦਾ ਪ੍ਰੂਫ ਆ ਕਿ ਉਹਨਾਂ ਨੂੰ ਕਨਵਿਕਟ ਕੀਤਾ ਗਿਆ। ਕਨਵਿਕਸ਼ਨ ਕੀ ਹੁੰਦੀ ਜੀ? ਕਨਵਿਕਸ਼ਨ ਇਹ ਕਿ ਤੈਅ ਹੋ ਗਿਆ ਕਿ ਹਾਂਜੀ ਇਹ ਬੰਦਾ ਗਿਲਟੀ ਹੈ, ਪਰ ਉਹਨਾਂ ਨੂੰ ਅਜੇ ਸਜ਼ਾ ਨਹੀਂ ਸੁਣਾਈ ਸੀਗੀ। ਕੇਸ ਉਦੋਂ ਖਤਮ ਹੁੰਦਾ ਜਦੋਂ ਬੰਦੇ ਨੂੰ ਸਜ਼ਾ ਸੁਣਾ ਦਿੰਦੇ। ਸੋ ਕਨਵਿਕਸ਼ਨ ਦੇ ਉੱਤੇ ਜਦੋਂ ਖੜਾ ਸੀ ਕੇਸ ਉਦੋਂ ਆਰਡਰ ਡਿਸਾਈਡ ਹੋਇਆ 319 ਦਾ, ਐਂਡ ਇਹਨਾਂ ਨੂੰ ਨੋਨ ਅਵੇਲੇਬਲ ਵਾਰੰਟ ਇਸ਼ੂ ਕੀਤੇ ਗਏ। ਨੋਨ ਅਵੇਲੇਬਲ ਵਾਰੰਟ ਜਿਹੜੇ ਸੈਂਟੈਂਸ ਤੋਂ ਪਹਿਲਾਂ ਇਸ਼ੂ ਕੀਤੇ ਗਏ, ਸੈਂਟੈਂਸ ਬਾਅਦ 'ਚੋਂ ਜਿਹੜੀ ਇਹ ਕੀਤੀ ਗਈ। ਹੁਣ ਸੈਂਟੈਂਸ ਤੋਂ ਬਾਅਦ ਕੀਤੀ ਗਈ ਅਤੇ ਇਹ ਚਲ ਗਏ ਹਾਈ ਕੋਰਟ ਨੋਨ ਅਵੇਲੇਬਲ ਵਾਰੰਟਸ ਦੇ ਅਗੇਂਸਟ ਇਸ ਪਟੀਸ਼ਨ ਰਾਹੀਂ ਸੁਖਪਾਲ ਸਿੰਘ ਖਹਿਰਾ ਦੀ। ਨੰਬਰ ਇਹ ਤੁਹਾਨੂੰ ਮੈਂ ਕਾਪੀ ਜਿਹੜੀਆਂ ਆ ਫੋਰਵਰਡ ਵੀ ਕਰ ਦੂੰਗਾ। ਇਹਦੇ ਵਿੱਚ ਉਹਨਾਂ ਨੇ ਹਾਈ ਕੋਰਟ ਨੇ ਉਹਨਾਂ ਦਾ ਵਿਊ ਆ ਜੱਜ ਸਾਹਿਬ ਦਾ, ਉਹ ਕਹਿੰਦੇ ਆ ਕਿ ਡਿਟੇਲਸ ਆਫ ਕਾਲਸ ਬਿਟਵੀਨ ਐਡੀਸ਼ਨਲ ਅਕਿਊਜ਼ਡ ਪਰਸਨ, ਐਡੀਸ਼ਨਲ ਅਕਿਊਜ਼ਡ ਪਰਸਨ ਇਜ਼ ਸੁਖਪਾਲ ਖਹਿਰਾ ਐਂਡ ਦੀ ਕਨਵਿਕਟਡ ਅਕਿਊਜ਼ਡ ਪਰਸਨ, ਕਨਵਿਕਟਡ ਅਕਿਊਜ਼ਡ ਪਰਸਨ ਇਜ਼ ਗੁਰਦੇਵ ਸਿੰਘ ਦੇਬੀ, ਆਰ ਮੈਟਰ ਵਿਚ ਕੈਨ ਨੋਟ ਬੀ ਟੇਕਨ ਲਾਈਟਲੀ ਇਨ ਦੀ ਵੇਕ ਆਫ ਡਰੱਗ ਸਮਗਲਿੰਗ ਅਕਰੋਸ ਪਾਕਿਸਤਾਨ ਬਾਰਡਰ। ਕਿਉਂਕਿ ਪਾਕਿਸਤਾਨ ਦੇਸ਼ ਦੇ ਨਾਲ ਜਿਹੜੀ ਇਨਵੋਲਵਮੈਂਟ ਆ ਉੱਥੋਂ ਕਰੋਸ ਬਾਰਡਰ ਜਿਹੜੀ ਸਮਗਲਿੰਗ ਹੁੰਦੀ ਹੈ ਕੋਈ ਛੋਟੀ ਗੱਲ ਨਹੀਂ ਗੀ। ਇਸ ਕਰਕੇ ਉਹ ਤੋਂ ਬਾਅਦ ਉਹਨਾਂ ਨੇ ਵਿਊ ਲਿਆ ਕਿ ਜਿਹੜੀਆਂ ਸਟੇਟਮੈਂਟਸ ਦਿੱਤੀਆਂ ਸੀ ਐਸ ਪੀ ਅਜਮੇਰ ਸਿੰਘ ਦੀ ਜਿਮਨੀ ਦੀ, ਮੈਂ ਤੁਹਾਨੂੰ ਗੱਲ ਕੀਤੀ ਸੀਗੀ, ਉਹਦਾ ਸਾਰਾ ਵੇਰਵਾ ਇੱਥੇ ਲਿਖਿਆ ਆ ਕਿ ਸਿੱਟ ਕਿੱਦਾਂ ਬਣੀ। ਆਹ ਤੁਸੀਂ ਡਾਕੂਮੈਂਟ ਦੇ ਪੇਜ ਦੇਖ ਲਿਓ, ਪੇਜ ਨੰਬਰ 25 ਤੋਂ ਸ਼ੁਰੂ ਹੁੰਦਾ ਜੀ, ਅੱਗੋਂ ਅੱਗੇ ਤੱਕ ਪੜ੍ਹਦੇ ਜਾਓਗੇ ਤੁਹਾਨੂੰ ਸਾਰੀ ਗੱਲ ਕਲੀਅਰ ਹੋ ਜੂਗੀ। ਉਹਦੇ ਵਿੱਚ ਇਸ ਆਰਡਰ 'ਚ ਉਹਨਾਂ ਨੂੰ ਇਹ ਰਿਲੀਫ ਮਿਲਿਆ ਕਿ ਜਿਹੜੇ ਨੋਨ ਅਵੇਲੇਬਲ ਵਾਰੰਟ ਸੀ ਉਹਨਾਂ ਨੇ ਉਹਨਾਂ ਨੂੰ ਸੰਮਨ 'ਚ ਤਬਦੀਲ ਕਰਤਾ। ਉਹਨਾਂ ਕਹਿਤਾ ਕਿ ਠੀਕ ਆ, ਨੋਨ ਅਵੇਲੇਬਲ ਵਾਰੰਟ ਥੋੜ੍ਹੇ ਵੱਧ ਹੋ ਗਏ ਆ, ਸੰਮਨ ਉਹਨਾਂ ਨੂੰ ਇਸ਼ੂ ਕੀਤੇ ਕਿ ਤੁਸੀਂ ਜਾ ਕੇ ਲੋਅਰ ਕੋਰਟ ਦੇ ਵਿੱਚ ਕੇਸ ਲੜੋ। ਸਜ਼ਾ ਨਹੀਂ ਸੁਣਾਤੀ ਸੀਗੀ। ਕੇਸ ਲੜਨ ਦਾ ਮਤਲਬ ਕੀ ਹੁੰਦਾ ਆ ਕਿ ਸਟੇਟ ਆਪਣੇ ਐਵੀਡੈਂਸਿਸ ਰੱਖੂਗੀ ਸਾਹਮਣੇ ਜੱਜ ਸਾਹਿਬ ਦੇ, ਅਤੇ ਸੁਖਪਾਲ ਸਿੰਘ ਖਹਿਰਾ ਜਿਹੜਾ ਆਪਣਾ ਪੱਖ ਪੇਸ਼ ਕਰਨਗੇ। ਪੱਖ ਕੇ ਪੇਸ਼ ਕਰਨ ਤੋਂ ਬਾਅਦ ਜਿਹੜਾ ਆ ਉਹ ਕੇਸ ਡਿਸਾਈਡ ਹੋਣਾ ਸੀਗਾ। ਹੁਣ ਉਹਨਾਂ ਨੇ ਕੀ ਕੀਤਾ ਕਿ ਥੱਲੇ ਲੋਅਰ ਕੋਰਟ 'ਚ ਜਾ ਕੇ ਕੇਸ ਨਹੀਂ ਲੜਿਆ, ਉਹ ਸੁਪਰੀਮ ਕੋਰਟ ਚਲ ਗਏ। ਹੁਣ ਸੁਪਰੀਮ ਕੋਰਟ ਚਲ ਗਏ, ਸੁਪਰੀਮ ਕੋਰਟ ਉਹਨਾਂ ਨੇ ਗਲਤ ਫੈਕਟਸ 'ਤੇ, ਪਹਿਲਾਂ ਤਾਂ ਇੱਕ ਜਜਮੈਂਟ ਆਈ ਬੜੀ ਡਿਟੇਲਡ, ਕਿਉਂਕਿ ਅੱਜ ਤੱਕ ਕਦੇ ਇੱਦਾਂ ਹੋਇਆ ਨਹੀਂ ਸੀਗਾ ਕਿ 319 ਦਾ ਜਿਹੜਾ ਆਰਡਰ ਹੈ ਉਹ ਸੇਮ ਡੇ ਪਾਸ ਕੀਤਾ ਹੋਵੇ ਜਿੱਦਣ ਕਨਵਿਕਸ਼ਨ, ਅਤੇ ਉਸ ਤੋਂ ਬਾਅਦ ਸੈਂਟੈਂਸ ਵੀ ਕੀਤਾ ਹੋਵੇ, ਅਤੇ ਉਸ ਬੇਸ ਦੇ ਵਿੱਚ ਗਲਤ ਫੈਕਟ ਪ੍ਰਜੈਂਟ ਕਰਕੇ ਸੁਖਪਾਲ ਖਹਿਰਾ ਨੇ ਆ ਰਿਲੀਫ ਲਿਆ। ਸੁਪਰੀਮ ਕੋਰਟ ਦੇ ਜਿਹੜਾ ਆਰਡਰ ਆ, ਜੇ ਇਹਦੀ ਰਿਵਿਊ ਪਟੀਸ਼ਨ ਪੈ ਜਾਂਦੀ ਤਾਂ ਇਹਨੂੰ ਕਹਿੰਦੇ ਆ ਐਰਰ ਔਨ ਦਾ ਫੇਸ ਆਫ ਰੈਕਡ, ਰਿਵੀਜ਼ਨ ਪੈਣੀ ਚਾਹੀਦੀ ਸੀ, ਇਹਦਾ ਰਿਵਿਊ ਪੈਣਾ ਚਾਹੀਦਾ ਸੀਗਾ
ਸੁਪਰੀਮ ਕੋਰਟ ਦੇ ਵਿੱਚ। ਦੇਖੋ ਹਰ ਬੰਦੇ ਦਾ ਆਪਣਾ ਆਪਣਾ ਮੰਨਣਾ ਹੈ, ਜਿੱਦਾਂ ਕਹਿ ਦਿੰਦੇ ਹਰ ਗੱਲ ਨੂੰ ਕਿ ਪੋਲੀਟੀਕਲ ਵੈਂਡੇਟਾ ਆ। ਜੇ ਪੋਲੀਟੀਕਲ ਵੈਂਡੇਟਾ ਹੁੰਦਾ ਤਾਂ ਆਹ ਆਰਡਰ ਨਹੀਂ ਹੋਣਾ ਸੀਗਾ, ਕੇਸ ਵਧੀਆ ਤਰੀਕੇ ਨਾਲ ਪ੍ਰਜੈਂਟ ਹੁੰਦਾ। ਇਟ ਵਾਜ਼ ਨੋਟ ਅਬਾਊਟ ਸੁਖਪਾਲ ਸਿੰਘ ਖਹਿਰਾ, ਇਹ ਬੇਸਿਕਲੀ ਇਨਸਾਫ ਜਿਹੜਾ ਮਿਲਣਾ ਸੀ, ਇਨਸਾਫ ਉਹਨਾਂ ਮਾਵਾਂ ਨੂੰ ਮਿਲਣਾ ਸੀਗਾ ਜਿਨ੍ਹਾਂ ਦੇ ਪੁੱਤ ਮਰੇ ਨਸ਼ੇ ਨਾਲ। ਗੁਰਦੇਵ ਸਿੰਘ ਦੇਬੀ ਨੇ ਜਿਨ੍ਹਾਂ ਨੂੰ ਨਸ਼ਾ ਵੇਚਿਆ, ਉਹਨਾਂ ਦੇ ਬੱਚੇ ਮਰੇ, ਉਹਨਾਂ ਲਈ ਇਨਸਾਫ ਦੀ ਗੱਲ ਸੀਗੀ। ਤਾਂ ਇਹਦੇ ਵਿੱਚ ਹੁਣ ਗਲਤੀ ਕੀ ਹੈ ਜੀ? ਇਹਦੇ ਵਿੱਚ ਗਲਤੀ ਮੈਂ ਤੁਹਾਨੂੰ ਅੱਗੇ ਆਰਡਰ ਪੜਾਇਆ, ਉਹ 'ਚ ਕਨਵਿਕਸ਼ਨ ਸੀ। ਇਹਦੇ ਵਿੱਚ ਕੀ ਲਿਖਤਾ ਉਹਨਾਂ ਨੇ, ਕਹਿੰਦੇ ਦੀ ਇਨਡਿਸਪਿਊਟੀਬਲੀ ਇਨ ਦੀ ਪ੍ਰੈਜੈਂਟ ਕੇਸ ਦੀ ਆਰਡਰ ਅੰਡਰ ਸੈਕਸ਼ਨ 319 CRPC ਹੈਜ਼ ਬੀਨ ਪਾਸਡ ਆਫਟਰ ਦੀ ਅਕਿਊਜ਼ਡ ਹੂ ਆਰ ਫੇਸਿੰਗ ਟ੍ਰਾਇਲ ਵਰ ਕਨਵਿਕਟਡ ਐਂਡ ਸੈਂਟੈਂਸਡ। ਦੇ ਵਰ ਕਨਵਿਕਟਡ, ਜੈਸ ਦਿਸ ਇਜ਼ ਰਾਈਟ, ਬਟ ਦੇ ਵਰ ਨੋਟ ਸੈਂਟੈਂਸਡ। ਗਲਤ ਗਲਤ ਆਰਡਰ ਆ, ਇਹ ਚੈਲੇਂਜ ਹੋਣਾ ਚਾਹੀਦਾ ਸੀਗਾ। ਇਹ ਉਹ ਗੱਲ ਉੱਥੇ ਹੀ ਮੁੱਕ ਜਾਣੀ ਸੀਗਾ ਜਿਹੜੀ ਕੁਆਸ਼ਿੰਗ ਕੁਆਸ਼ਿੰਗ ਕਰਦੇ ਫਿਰਦੇ ਆ, ਗੱਲ ਫਿਰ ਮੁੱਕ ਜਾਣੀ। ਹੁਣ ਆ ਜੀ ਆਪਾਂ ਹੁਣ ਰੀਸੈਂਟ ਜਿਹੜਾ ਈਵੈਂਟ ਚੱਲ ਰਿਹਾ, ਹੁਣ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਆਪਣਾ ਪਾਸਪੋਰਟ ਰਿਲੀਜ਼ ਕਰਨ ਲਈ ਇੱਕ ਐਪਲੀਕੇਸ਼ਨ ਮੂਵ ਕੀਤੀ ਆ, ਉਹਦਾ ਆਰਡਰ ਠੀਕ ਹੈ ਜੀ। ਇਹਦੇ ਵਿੱਚ ਜੱਜ ਸਾਹਿਬ ਨੇ ਲਾਸਟ ਦੇ ਵਿੱਚ ਆਪਣਾ ਇਹ ਦਿੱਤਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾਊਂਗਾ। ਉਹ ਕਹਿੰਦੇ ਜੀ, ਪ੍ਰੋਸੀਡਿੰਗ ਆਫ ਦਿਸ ਕੇਸ ਅਰਾਈਜ਼ਿੰਗ ਆਊਟ ਆਫ ਸਮਨਿੰਗ ਆਰਡਰ ਡੇਟਡ 31 October 2017 ਅੰਡਰ ਸੈਕਸ਼ਨ 319 CRPSE ਪ੍ਰੋਨਾਊਂਸਡ ਬਾਏ ਲਰਨਡ ਪ੍ਰੀਡਿਸੈਸਰ ਆਫ ਦਿਸ ਕੋਰਟ ਸਟੈਂਡਸ ਡਰੋਪਡ। ਉਹ ਕਹਿੰਦੇ ਜੀ, ਜਿਹੜੇ ਸੁਖਪਾਲ ਸਿੰਘ ਖਹਿਰਾ ਨੂੰ ਸੰਮਨ ਹੋਏ ਸੀ 2017 ਦੇ ਵਿੱਚ, ਉੱਤੋਂ ਜਿਹੜੀ ਵੀ ਕੋਈ ਪ੍ਰੋਸੀਡਿੰਗ ਅਰਾਈਜ਼ ਹੁੰਦੀ ਅਸੀਂ ਉਹਨੂੰ ਡਰੋਪ ਕਰ ਰਹੇ ਹਾਂ। ਵਿਦਆਊਟ ਪ੍ਰੈਜੂਡਿਸ ਟੂ ਦੀ ਰਾਈਟ ਆਫ ਸਟੇਟ ਇਨਵੈਸਟੀਗੇਟਿੰਗ ਏਜੰਸੀ SIT ਟੂ ਕੈਰੀ ਆਊਟ ਐਨੀ ਇਨਵੈਸਟੀਗੇਸ਼ਨ ਇਨਕੁਆਇਰੀ ਵਿਦ ਰਿਗਾਰਡ ਟੂ ਇਨਵੋਲਵਮੈਂਟ ਆਫ ਐਪਲੀਕੈਂਟ ਅਦਰ ਸਸਪੈਕਟ ਇਨ ਸਮਗਲਿੰਗ ਆਫ ਡਰੱਗ ਔਰ ਟੂ ਪ੍ਰਜੈਂਟ ਚਾਰਜਸ਼ੀਟ ਅੰਡਰ ਸੈਕਸ਼ਨ 173। ਨਾਲ ਦੀ ਨਾਲ ਉਹਨਾਂ ਇਹ ਕਹਿ ਦਿੱਤਾ ਆ ਕਿ ਉਹ ਸੰਮਨਿੰਗ ਦੇ ਜਿਹੜੇ ਆਰਡਰ ਆ, ਉਹ ਤੋਂ ਜਿਹੜੀ ਵੀ ਕੋਈ ਪ੍ਰੋਸੀਡਿੰਗ ਹੁੰਦੀ ਉਹਨੂੰ ਅਸੀਂ ਡਰੋਪ ਕਰ ਰਹੇ ਹਾਂ, ਪਰ ਸਟੇਟ ਦੀ ਜੀ ਕੋਈ ਵੀ ਏਜੰਸੀ ਹੈ, ਚਾਹੇ ਉਹ ਪੁਲਿਸ ਏਜੰਸੀ ਹੈ, ਚਾਹੇ ਉਹ ਸਿੱਟ ਆ, ਉਹਨਾਂ ਕੋਲ ਅਧਿਕਾਰ ਆ, ਉਹ ਆਪਣਾ ਕੇਸ ਫਰਦਰ ਇਨਵੈਸਟੀਗੇਟ ਇਨਕੁਆਇਰੀ ਜਾਂ ਕੋਈ ਚਲਾਨ ਪੇਸ਼ ਕਰਨਾ ਚਾਹੁੰਦੇ ਉਹ ਕਰ ਸਕਦੇ। ਲਿਬਰਟੀ ਦਿੱਤੀ, ਇਹ ਕੋਈ ਆਰਡਰ ਜ਼ਿਆਦਾ ਪੁਰਾਣਾ ਨਹੀਂ ਜੀ, ਆਰਡਰ ਹੈਗਾ 13/4 2023 ਦਾ, ਇਸੇ ਸਾਲ ਦਾ ਸਿੱਟ ਕੋਨਸਟੀਟਿਊਟ ਹੋਈ, ਉਹਨਾਂ ਨੇ ਆਪਣਾ ਕੀਤਾ, ਉਹ ਤੋਂ ਬਾਅਦ ਇਹਨਾਂ ਨੂੰ ਚੱਕਿਆ। ਅਤੇ ਹੁਣ ਜਿਹੜਾ 1.5 ਮਹੀਨੇ ਦੀ ਤੁਹਾਨੂੰ ਗੱਲ ਕਰਦਾ ਸੀਗਾ, ਅਸੀਂ ਵੀ ਆਪਸ 'ਚ ਗੱਲ ਕਰਦੇ ਕਿ ਇੰਨਾ ਬੰਦਾ ਗਲਤ ਕਿੱਦਾਂ ਬੋਲ ਸਕਦਾ। ਗਲਤ ਬੋਲਣ ਦਾ ਪਰਪਸ ਇਹ ਹੀ ਲੋਕਾਂ 'ਚ ਇਹ ਪਰਸੈਪਸ਼ਨ ਕ੍ਰੀਏਟ ਕਰਨੀ ਕਿ ਆਮ ਬੰਦਾ ਇਹ ਸੋਚੇ ਕਿ ਯਾਰ ਸੁਖਪਾਲ ਖਹਿਰਾ ਨੇ ਤਾਂ ਹੱਦਾਂ ਹੀ ਲੰਘਤੀਆਂ, ਇੰਨਾ ਗਲਤ ਬੋਲਿਆ, ਕੋਈ ਵੀ ਇੱਕ ਬੰਦਾ ਜਿਹੜਾ ਆ ਜਿਹੜਾ ਅਣਖ ਰੱਖਦਾ ਉਹ ਤਾਂ ਇਹਦੇ ਖਿਲਾਫ਼ ਕਰੂ ਕਾਰਵਾਈ। ਉਹ ਬੇਸਿਕਲੀ ਇੱਕ ਇਮੇਜ ਬਣਾਈ ਗਈ, ਜਾਣ ਬੁੱਝ ਕੇ ਇੱਕ ਪਾਵਰਫੁੱਲ ਬੰਦਾ ਚੁਣਿਆ ਗਿਆ, ਇਹ ਸ਼ੋਅ ਕੀਤਾ ਗਿਆ, ਜਦਕਿ ਉਹਨਾਂ ਦਾ ਪੜਦਾ ਤਾਂ ਹੈਗਾ 2015 ਦਾ ਅਕਾਲੀ ਗੌਰਮੈਂਟ ਦਾ ਜਿਹੜਾ ਹੋਇਆ ਪਰਚਾ, ਨਾਮ ਇਹਨਾਂ ਦਾ ਕਾਂਗਰਸ ਗੌਰਮੈਂਟ ਦੇ ਵਿੱਚ ਆਉਂਦਾ ਆ, ਫੜੇ ਆਪ ਗੌਰਮੈਂਟ 'ਚ ਜਾਂਦੇ ਆ, ਉਦੋਂ ਵੀ ਪੋਲੀਟੀਕਲ ਵੈਂਡੇਟਾ ਲਿਖੀ ਜਾਂਦੇ ਆ। ਦੇਖੋ ਆ ਐਪਲੀਕੇਸ਼ਨ ਜਿਹੜੀ ਇਹਨੇ ਸਭ ਤੋਂ ਪਹਿਲੀ ਸੀ, ਇਹਦੇ 'ਚ ਉਹਨਾਂ ਨਾਂ ਨਹੀਂ ਇਹਦੇ ਵਿੱਚ ਵੀ ਮੈਨਸ਼ਨ ਕੀਤਾ, ਇਟ ਇਜ਼ ਅ ਪੋਲੀਟੀਕਲ ਵੈਂਡੇਟਾ। ਜੋ ਤੁਹਾਡਾ ਨਾਮ ਹੀ ਹੈ ਨਹੀਂ, ਹਾਊ ਕੁਡ ਯੂ ਸੇ ਪੋਲੀਟੀਕਲ ਵੈਂਡੇਟਾ? ਹੁਣ ਇਹ ਬੇਸਿਕਲੀ ਲੋਕਾਂ ਦੇ ਮਨਾਂ ਵਿੱਚ ਇਹ ਗੱਲ ਪਾਉਣ ਲਈ ਕਿ ਮੇਰੇ ਨਾਲ ਧੱਕਾ ਹੋ ਰਿਹਾ, ਮੈਂ ਵਿਕਟਿਮ ਆ, ਮੈਂ ਬੋਲਿਆ ਸੀ ਇਹਨਾਂ ਦੇ ਖਿਲਾਫ, ਇਹਨਾਂ ਮੇਰੇ ਖਿਲਾਫ ਕਾਰਵਾਈ ਕੀਤੀ। ਸੋ ਇਹ ਤਰੀਕਾ। ਦੂਜੀ ਗੱਲ, ਕਈ ਵਾਰੀ ਆਪਾਂ ਗੱਲ ਕਰਦੇ ਨੇ ਕਿ ਅਰੈਸਟ ਕਿਉਂ ਕਰਨ ਦੀ ਲੋੜ ਸੀਗੀ, ਅਰੈਸਟ ਕਿਉਂ ਕਰਨ ਦੀ ਲੋੜ ਸੀਗੀ। ਆ ਇੱਥੇ ਥੱਲੇ ਆਰਡਰ ਹੈ ਜੀ, ED ਦਾ ਜਿਹੜਾ ਕੇਸ ਆ, ED ਦਾ ਕੇਸ ਖਤਮ ਨਹੀਂ ਹੋਇਆ। ਇਹਨਾਂ ਨੇ ਇੱਕ ਡਿਸਚਾਰਜ ਦੀ ਐਪਲੀਕੇਸ਼ਨ ਲਾਈ ਸੀਗੀ, ਡਿਸਚਾਰਜ ਦੀ ਐਪਲੀਕੇਸ਼ਨ ਦੀ ਕਾਪੀ ਆ ਹੈ ਜੀ, ਡਿਸਚਾਰਜ ਦੀ ਐਪਲੀਕੇਸ਼ਨ ਲਾਈ ਕਿ ਮੇਰੇ ਖਿਲਾਫ਼ ਜਿਹੜੀਆਂ ਪ੍ਰੋਸੀਡਿੰਗਸ ਹੈ ਇਹਨਾਂ ਨੂੰ ਡਰੋਪ ਕਰ ਦਿੱਤਾ ਜਾਵੇ, ਕਿਉਂਕਿ ਸੁਪਰੀਮ ਕੋਰਟ ਨੇ ਮੇਰਾ ਸੰਮਨ ਕੁਆਸ਼ ਕਰ ਦਿੱਤਾ, ਸੰਮਨ ਦੇ ਬੇਸ 'ਤੇ ਕੇਸ ਸੀ, ਜੱਜ ਸਾਹਿਬ ਨੇ ਡਿਸਮਿਸ ਕਰਤੀ ਹੈ। ਡਿਸਮਿਸ ਕਰਨ ਦਾ ਮਤਲਬ ਉਹਨਾਂ ਕਿਹਾ ਕਿ ਇਹ ਸੀਰੀਅਸ ਕ੍ਰਾਈਮ ਆ, ਬਹੁਤ ਸੀਰੀਅਸ ਗੱਲ ਆ, ਅਤੇ ਉਹਨਾਂ ਨੇ ਉਹਨਾਂ ਦੀ ਜਿਹੜੀ ਸੁਪਰੀਮ ਕੋਰਟ ਦੀ ਜਿਹੜਾ ਮੰਨਿਆ ਕਿ ਠੀਕ ਹੈ ਕੁਆਸ਼ ਕਰ ਦਿੱਤੀ, ਪਰ ਇਹ ਪ੍ਰੋਸੀਡਿੰਗ ਅਸੀਂ ਡਰੋਪ ਨਹੀਂ ਕਰਾਂਗੇ। ਨਾਲ ਦੀ ਨਾਲ ਉਹਨਾਂ ਨੇ ਵਿੱਚ ਆਪਣੇ ਇਹ ਮੰਗਿਆ ਕਿ ਮੈਨੂੰ ਅਮੈਰੀਕਾ ਅਤੇ ਕੈਨੇਡਾ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਹੁਣ ਤੁਸੀਂ ਇਹ ਦੱਸੋ ਕਿ ਇੱਕ ਇੰਟਰਨੈਸ਼ਨਲ ਡਰੱਗ ਰੈਕੇਟ ਦੀ ਆਪਾਂ ਗੱਲ ਕਰਦੇ ਹਾਂ, ਪੰਜਾਬ ਲੈਵਲ 'ਤੇ ਨਸ਼ਾ ਵੇਚਣ ਦੀ ਬਾਹਰ ਗਲਤ ਬੰਦਿਆਂ ਨਾਲ, ਮੇਜਰ ਸਿੰਘ ਜਿਹੜਾ ਹੈ ਬਾਜਵਾ ਇਹ UK ਦਾ, ਚਰਨਜੀਤ ਜਿਹੜੀ ਕੌਰ ਆ ਉਹ ਵੀ UK ਦੀ ਹੈ, ਮਤਲਬ ਇੱਕ ਇਹਦੇ ਤਾਰ ਜਿਹੜੇ ਆ ਵੱਖ ਵੱਖ ਦੇਸ਼ਾਂ ਨਾਲ ਜੁੜਦੇ ਆ। ਉਹ ਬੰਦਾ ਉਹਦੇ ਵਿੱਚ ਪ੍ਰਾਈਮ ਸਸਪੈਕਟ ਹੋਵੇ, ਪੁਲਿਸ ਤੁਹਾਨੂੰ ਲੱਗਦਾ ਜਾਣ ਦਊਗੀ ਉਹਨੂੰ ਬਾਹਰ? ਇਹ ਵੀ ਇੱਕ ਟਿਪੀਕਲ ਕੇਸ ਹੋ ਜੂਗਾ, ਜਿੱਦਾਂ ਨੀਰਵ ਮੋਦੀ ਚਲਾ ਗਿਆ, ਵਿਜੇ ਮਾਲਿਆ ਚਲਾ ਗਿਆ, ਬਾਅਦ 'ਚ ਫਿਰ ਹੱਥ ਮਲਦੇ, ਕਹਿੰਦੇ ਜੀ ਐਕਸਟ੍ਰੀਡੇਟ ਕਰਾਵਾਂਗੇ, ਲਿਆਵਾਂਗੇ, ਪ੍ਰੋਸੀਜਰ ਕਰਾਂਗੇ, ਅਤੇ ਇਹਨਾਂ ਕੋਰਟ ਜਾਂ ਸਾਰਾ ਕੁਛ ਇਹਦੇ ਪਰੂਫ ਐਵੀਡੈਂਸਿਸ ਹੋਣ ਦੇ ਬਾਵਜੂਦ ਇਸ ਬੰਦੇ ਨੂੰ ਬਾਹਰ ਕਿੱਦਾਂ ਜਾਣ ਦਿੰਦੇ? ਗੱਲ ਫਿਰ ਇਹੀ ਹੋਣੀ ਸੀ, ਪੰਜਾਬ ਗੌਰਮੈਂਟ ਨੇ ਜਾਂ ਆਪਣੀ ਪੁਲਿਸ ਕੀ ਕਰਦੀ ਸੀਗੀ? ਬੇਸਿਕਲੀ
इस बंदे का मोटिव की सीगा कि जे तो सच्चा आ तो ये थले लोअर कोर्ट च चुपचाप सीधे तरीके ना जा के केस लड़े इनू केड़ा कोई सज़ा देती जदा हुण चक के लै गए कोई फांसी थोड़ा दे देन लगे आ रिमांड लईए उस तो बाद एवेंचुअली केस तो कोर्ट के चलना आ कोर्ट के जेडे इन्ना को होणगे एविडेंसिस स्टेट के कोल स्टेट अपने इधर रखे टेबल के मोहरे जज साहब के ये उन्होंने रिबट करे कहे कि यह गलत आ प्रूव कर दे ये बेसिकली इन्ने साल जिदा कई बार कहें 8 साल हो गए 8 साल कि हो गए जी 8 साल तो बेसिकली इन्हें बनाए आ चल भी सुप्रीम कोर्ट हुण सुप्रीम कोर्ट तो अगे भी कोई कोर्ट होंगी उत्थे भी चल जाना इन्हें ये बेसिकली टाइम बाइंग टैक्टिक्स आ इन्हां दे मैं तुहानूं अगे भी गल करदा आ इन्हां नूं बहुत इन्हां दे रिलेशन है जुडिशरी दे विच ते हुण बार बार धक्का धक्का करदे आ तुसीं एक वीडियो इन्हां दी जदों आ गड्डी 'च चढ़ाउंदे आ तुसीं देखी वीडियो जो सवेरे अरैसट करदे आ अरैसट करके जो गड्डी 'च बिठाउण लगे ते DSP नूं नाल नहीं बैठण दिंदा इह कहिंदा जी परे हो इत्थे मैं तंग हो के बहिणा कंफर्टेबल चलीए तुसीं उतर जाओ गड्डी 'चों इहनूं धक्का कहिंदे आ आपां धक्का तो मैं इस गल नूं कहिंदा आ धक्का तो यह सीगा आ धक्का सी कि एक बंदा जिहड़ा खोजबीन करदा सीगा जिहड़े बंदे गायब हो गए उन्हां दी खोजबीन करदा सीगा उहदा आप दा पता थी नहीं लगा इहनूं कहिंदे धक्का धक्का यह सीगा कि जिहड़ा इहदे फादर दे टाइम दे उत्ते जिहड़ियां इन्हां ने जुल्म कीते जिहड़े सुखपाल खहरा दे फादर ने खालिस्तान दा नाम लिया नारा लवाया खालिस्तान दा क्या कि किन्नू किन्नू खालिस्तान चाहिए हथ खड़ा करे स्पीच दिती स्पीच तुहानू उहदी वीडियो भेज दूंगा सारिआं को हथ खड़े कराए कहिंदे इदां नहीं गल बननी सिर देने पैणे आ वो बंदिआं नू अगे तोर के वो बंदिआं दी बाद चों कुरबानी दित्ती उहनां दा आप उहनां दी मुखबरी कीती डबल एजेंट सीगे सुखपाल खहरा दे फादर ते इह वी उही है इह मैं बड़ा क्लीयर मैसेज देना चाहुंदा पंजाबीआं नू जिहड़े खास करके NRI इत्थे ते लोकां नू फिर भी पता बाहर सिर्फ इह आ कि फेसबुक ते बोलिआ हुण आपां गल करदे पाणी दा कदी कहिंदा जी पाणी दा मुद्दा पाणी दे मुद्दिआं ते गल करदिआं मैनूं इक गल इह समझावे अज तो सच पहला इहदी गल कंप्लीट सुण लिओ जी आह जिहड़ियां फोटोआं देख रहे ना जिहड़े बंदे जिहड़ा सब तो लास्ट वाला बंदा है रामगढ़ पिंड दा जिथों सुखपाल सिंह खहरा रहण वाला इहनूं की इंसाफ मिलिआ धक्का तो इहनूं कहिंदे ना कि एक मुंडा घरों गया होवे तो वापस ना आवे धक्का तो यह है ना कि एक जिहड़ा बच्चा आ नशे की ओवरडोज ना मर जाए तो ये देखो कि हासोहीणी गल आ कि इहदा नाम नशे दे विच आउंदा अजे इनोसेंट प्रूव नहीं होया पर लोकां च इनोसेंट अपने आप नूं कहिंदा मैं इनोसेंट आ ਕਿਸ ਚੀਜ਼ ਬਾਰੇ ਜੀ ਵੀਡੀਓ ਪ੍ਰੂਫ ਕਰ ਵੀਡੀਓਜ਼ ਤੁਹਾਨੂੰ ਵਟਸਐਪ 'ਤੇ ਸਾਰਿਆਂ ਨੂੰ ਫਾਰਵਰਡ ਆ ਜਾਂਦੇ ਤੁਸੀਂ ਦੇਖ ਲਓ ਜੀ ਜਿਹੜੀ ਬੇਸਿਕਲੀ ਜੀ ਕੇਸ ਨਾਲ ਰਿਲੇਟਡ ਆ ਵੀਡੀਓ ਦੀ ਨਹੀਂ ਗੱਲ ਕਰਦਾ ਪ੍ਰੂਫ ਦੀ ਗੱਲ ਕਰਦਾ ਤੁਹਾਨੂੰ ਜੱਜਮੈਂਟਸ ਦੇ ਰਿਹਾ ਉਹਦੇ ਵਿੱਚ ਤੁਸੀਂ ਪੜ੍ਹਦੇ ਅਤੇ ਉਹਦੇ ਵਿੱਚ ਕਨਵਿਕਟਡ ਹੈ ਜੀ ਹਾਂਜੀ ਨਯਾ ਮੈਂ ਤੁਹਾਨੂੰ ਇਹੀ ਤਾਂ ਦੱਸ ਰਿਹਾ ਕਿ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ ਇੱਥੋਂ ਕੋਰਟ ਨੇ ਮੇਰੀ ਹੁਣ ਮੈਂ ਦੱਸਣ ਲੱਗਾ ਕਿ ਕੋਰਟ ਨੇ ਅਕਨੋਲੇਜ ਕੀਤਾ ਤੁਸੀਂ ਕਿਹਾ ਬਿਲਕੁਲ ਸਹੀ ਨਾਲ ਇੱਕ ਕੰਡੀਸ਼ਨ ਰੱਖੀ ਸਬਜੈਕਟ ਹਾਂਜੀ ਅਕਨੋਲੇਜ ਕੀਤਾ ਪਰ ਨਹੀਂ ਮੈਂ ਕਦੋਂ ਕਿਹਾ ਅਕਨੋਲੇਜ ਨਹੀਂ ਕੀਤਾ ਅਕਨੋਲੇਜ ਕੀਤਾ ਵਿਦ ਕੰਡੀਸ਼ਨਸ ਕੰਡੀਸ਼ਨ ਇਹ ਰੱਖੀ ਅਪੁਆਇੰਟਮੈਂਟ ਲਿਆਓ ਨਹੀਂ ਜੀ ਮੇਰੀ ਗੱਲ ਤਾਂ ਸੁਣ ਲਓ 12 ਦਿਨ ਦੀ ਪਰਮਿਸ਼ਨ ਇੱਕ ਕੰਡੀਸ਼ਨ 'ਤੇ ਆ ਕੰਡੀਸ਼ਨ ਇਹ ਆ ਕਿ ਪਹਿਲਾਂ ਤਾਂ ਆ ਕੇ ਆਪਣਾ ਮੈਡੀਕਲ ਰਿਕਾਰਡ ਦੇਣ ਕਿ ਇਹਨਾਂ ਨੂੰ ਕੋਈ ਬਿਮਾਰੀ ਹੈਗੀ ਹੈ ਉਹ ਬਿਮਾਰੀ ਹੋਊਗੀ ਤਾਂ ਮਿਲੂਗੀ ਇੱਕ ਮਿੰਟ ਗੱਲ ਸੁਣ ਲਿਓ ਪਲੀਜ਼ ਹੁਣ ਦੂਜੀ ਗੱਲ ਇਹ ਆ ਕਿ ਨਾਲ ਦੀ ਨਾਲ ਉਹ ਜਿਹੜੀ ਅਪੁਆਇੰਟਮੈਂਟ ਜਿਹੜੇ ਡਾਕਟਰ ਕੋਲ ਲੈਣਾ ਚਾਹੁੰਦੇ ਆ ਉਹ ਮੇਰੀ ਗੱਲ ਸੁਣੋ ਕੋਈ ਤੁਸੀਂ ਇਲਾਜ ਕਰਾਉਣਾ ਕਿਤੇ ਕਿਸੇ ਬਾਹਰਲੇ ਦੇਸ਼ ਵੀ ਕਰਾਉਣਾ ਜਾਂ ਤਾਂ ਤੁਸੀਂ ਅਮਰੀਕਾ ਕਰਾਓਗੇ ਜਾਂ ਕੈਨੇਡਾ ਦੋ ਦੇਸ਼ਾਂ 'ਚ ਕਿੱਦਾਂ ਇਲਾਜ ਕਰਾਉਣਾ ਜੀ ਕਿਉਂ ਸਰ ਮਰਜ਼ੀ ਸਾਡਾ ਜੀ ਇੰਟਰਸਟ ਇਹ ਆ ਸਾਫ਼ ਜੀ ਗੱਲ ਕਿ ਅਸੀਂ ਕਹਿੰਦੇ ਹਾਂ ਕਿ ਜਿਹੜਾ ਪੰਜਾਬ ਦਾ ਯੂਥ ਆ ਜਿਹੜੇ NRI ਆ ਇਹ ਲਗਾਤਾਰ ਉਹਨਾਂ ਨੂੰ ਸਿੱਖੀ ਦੇ ਨਾਮ 'ਤੇ ਗੁੰਮਰਾਹ ਕਰ ਰਹੇ ਆ ਬੇਸਿਕਲੀ ਸਿੱਖੀ ਦਾ ਘਾਣ ਕਰਨ ਵਾਲੇ ਤਾਂ ਇਹ ਆ ਅਤੇ ਇਹਦੇ ਫਾਦਰ ਆ ਕੌਣ ਜੀ ਖਾਲਿਸਤਾਨ ਦੀ ਗੱਲ ਅਸੀਂ ਤਾਂ ਕਹਿ ਰਹੇ ਹਾਂ ਕਿ ਅਸੀਂ ਚਾਹੁੰਦੇ ਪੰਜਾਬ 'ਚ ਸ਼ਾਂਤੀ ਹੋਵੇ ਜੀ ਰਿਲੇਟਡ ਇਹ ਆ ਕਿ ਸੁਖਪਾਲ ਖਹਿਰਾ ਇੱਕ ਗੱਲ ਬੜੀ ਧਿਆਨ ਨਾਲ ਸੁਣਿਆ ਜਿਹੜੇ ਸੁਖਪਾਲ ਖਹਿਰਾ ਦੇ ਫਾਦਰ ਸੀਗੇ DSP ਸੁਖਜਿੰਦਰ ਸਿੰਘ DSP ਸੀਗੇ ਬਾਰਡਰ ਰੇਂਜ 'ਤੇ ਪੋਸਟਡ ਸੀਗੇ ਉਹਨਾਂ ਦੇ ਲਿੰਕ ਸੀ ਸਮਗਲਿੰਗ ਚੱਲਦੀ ਸੀ ਉਹਨਾਂ ਨੂੰ ਆਪਣੀ ਜਿਹੜੀ ਇਹ ਉਹਨਾਂ ਨੇ ਆਪਣੀ ਰਿਟਾਇਰਮੈਂਟ ਨਹੀਂ ਲਈ
उन्होंने फोर्स चो कढ़िया गया एक बार घोक कर लियो कि वह क्यों बाहर होए वो जिहड़ा उन्हां दा मेरा इन्हां दा देखो जी किस मैं अपने तौर पर आया हाँ वकील तौर पर तुहानू एक्सप्लेन करना आया जी नहीं जी गलत परसैप्शन मैं तुहानू दस रहा हाँ जी है जी हाँ जी हाँ जी लड़े भलथ तो जी नहीं मैं तो तुहानू हुण मैं तुहानू यार मेरी एक गल नू समझण दी कोशिश करो कि इस हिसाब न तो तुम ये कहना चाहते कि मेरी मेरी गल सुनो मेरी एक भाजी एक लास्ट बेनती है इस तो बाद जो पूछना पूछ लो मेरी ये लास्ट बेनती तुहानू है कि तुम ये कहना चाहते कि मैंने इतने बह के आ नहीं करना चाहिए तुम सही कंटैक्सट मैं तुहानू ये दसण दी कोशिश कर रहा कि वह बच्चों नू फिर गुमराह करके ये विक्टिम कार्ड प्ले करन दी कोशिश कर रहा कि विक्टिम है तो तुहानू डॉक्यूमेंट्स दे ते रहा मैं कहना डॉक्यूमेंट लै लो डॉक्यूमेंट लै लो जी आ लो लो जी मैं जो तुहानू अगे पुछदा सीगा कि तुहानू इहदे उत्ते दिखावां तां चलूगा तुसीं कहा जी व्हाट्सएप ते भेज दे हाँ जी चलो हुण उहदे ते मेरी गल सुन लो पोलीटिकल राइवलरी की गल सुन लो हुण तुसीं इह देखो जे साडी पोलीटिकली राइवलरी है असी इलैक्शन लड़े हैं बड़ी क्लीयर दसदा इत्थे सामने ठोके कहना ठोके 2017 च इलैक्शन लड़े तो पहले असी पोलीटिकल नहीं सी ना नहीं सी हुण आ देखो जी आ परचे आ 13 परचियां दी लिस्ट आ ये परचे जिहड़े आ साडे हुण तो 9 परचे असी उदों सियासत च वड़े भी नहीं सीगे 9 परचे तो उहदे ते पहलां दे आ मैनूं ये दसो कि जिहड़ा 1984 जां 83 च इक परचा हुंदा कोई इक नजायज हथियार फड़िया जांदा उस तों बाद सोलन विच उह तेल चोरी करदा फिर नजायज हथियार फड़िया जांदा उहदे कोलों ਉਹ ਮੈਨੂੰ ਦੱਸੋ ਅਸੀਂ ਭਾਜੀ ਅਸੀਂ ਪੈੜੀ ਆ ਹਿਸਟਰੀ ਦੀ ਚਰਚਾ ਨਹੀਂ ਕਰ ਰਹੇ ਅਸੀਂ ਫਿਊਚਰ ਦੀ ਗੱਲ ਕਰ ਰਹੇ ਜਿਹੜਾ ਤੁਸੀਂ ਕੁਝ ਲੈ ਕੇ ਆਏ ਸੀ ਨਾ ਖੁਲਾਸੇ ਦੇਖੋ ਜੀ ਮੈਂ ਤੁਹਾਨੂੰ ਬੇਸਿਕਲੀ ਇਹੀ ਤੇ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਕੰਸਰਨ ਇਸ ਚੀਜ਼ ਨਾਲ ਸੀਗਾ ਕਿ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇੱਕ ਉਹ ਪਰਸੈਪਸ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਮੈਂ ਵਿਕਟਿਮ ਹਾਂ ਉਹ ਵਿਕਟਿਮ ਨਹੀਂ ਆ ਬੇਸਿਕਲੀ ਜੇ ਇਨਸਾਫ ਚਾਹੁੰਦੇ ਆ ਪੰਜਾਬ ਲਈ ਨਹੀਂ ਪਰ ਮੈਂ ਪੋਲੀਟੀਕਲ ਐਲੀਗੇਸ਼ਨ ਕਿੱਦਾਂ ਹੋ ਗਿਆ ਜੀ ਮੈਂ ਤੁਹਾਨੂੰ ਪ੍ਰੂਵ ਕਰ ਦਿੰਦਾ ਮੈਂ ਤੁਹਾਨੂੰ ਪ੍ਰੂਵ ਕਰ ਦਿੰਦਾ ਮੈਂ ਕਹਿੰਦਾ ਸੁਪਰੀਮ ਕੋਰਟ ਦਾ ਆਰਡਰ ਜਿਹੜਾ ਗਲਤ ਫੈਕਟ ਤੇ ਲਿਆ ਉਹਨਾਂ ਨੇ ਜੀ ਦੇਖੋ ਜੀ ਮੈਂ ਚਲੋ ਇਹ ਵੀ ਗੱਲ ਸੁਣ ਲਓ ਮੈਂ ਉਸ ਚੀਜ਼ ਦਾ ਪਾਰਟੀ ਨਹੀਂ ਗਾ ਮੈਂ ਬਹੁਤ ਇਹਨਾਂ ਦੇ ਪਿੱਛੇ ਮੇਰੀ ਕੋਈ ਇੰਟਰਵਿਊ ਪੁਰਾਣੀ ਕੱਢ ਕੇ ਦੇ ਲਓ ਮੈਂ ਕਹਿੰਦਾ ਰਿਹਾ ਕਿ ਉਹਦੀ ਰਿਵਿਊ ਪਟੀਸ਼ਨ ਪਾਓ ਰਿਵਿਊ ਪਟੀਸ਼ਨ ਮੈਂ ਨਹੀਂ ਨਾ ਪਾ ਸਕਦਾ ਜੀ ਤੁਸੀਂ ਨਹੀਂ ਪਾ ਸਕਦੇ ਜਦੋਂ ਤੁਸੀਂ ਕੇਸ ਦੇ ਪਾਰਟੀ ਨਹੀਂ ਤੁਸੀਂ ਕਿੱਦਾਂ ਚੈਲੰਜ ਕਰ ਸਕਦੇ ਆ ਹਾਂਜੀ ਕੋਰਟ 'ਚ ਮੈਂ ਜੀ ਮੈਂ ਨਾ ਇੱਕ ਗੱਲ ਦੱਸਣ ਲੱਗਾ ਆ ਇੱਕ ਨਵੀਂ ਚੀਜ਼ ਇਹ ਵੀ ਆ ਕਿ ਆਹ ਇੱਥੇ ਲੈਟਰ ਪਿਆ ਜੀ ਆਹ ਬੇਸਿਕਲੀ ਜਿਹੜੀ ਤੁਸੀਂ ਚੀਜ਼ ਦੇਖ ਰਹੇ ਆ ਜਿੰਨੇ ਪੇਜ ਆ 50 ਪੇਜ ਆ ਇਹ ਮੈਂ ਚੀਫ ਜਸਟਿਸ ਆਫ ਇੰਡੀਆ ਨੂੰ ਲੈਟਰ ਲਿਖਿਆ ਮੈਂ ਇਹ ਲੈਟਰ ਲਿਖਿਆ ਆ ਕਿ 13 ਜਿਹੜੇ ਇਹਦੇ 'ਤੇ ਪਰਚੇ ਸੀ ਧੱਕੇ ਦੀ ਗੱਲ ਕਰਦੇ ਹਾਂ ਮੈਂ ਧੱਕਾ ਨਾਲ ਇਹ ਵੀ ਦੱਸਦਾ ਧੱਕਾ ਕਹਿੰਦੇ ਕਿਹਨੂੰ ਆ 13 ਇਹਦੇ ਪਰਚੇ ਸੀ ਇੱਕ 'ਚ ਵੀ ਟ੍ਰਾਇਲ ਨਹੀਂ ਚੱਲਿਆ ਦੂਜੀ ਗੱਲ ਆਹ ਮੇਰੇ ਕੋਲ ਆਹ ਸਾਡੇ ਕੇਸ ਆ ਜਿਹੜੇ ਇਹਦੇ ਖਿਲਾਫ ਜੈਨੂਇਨ ਕੇਸ ਸੀ 6 ਸਾਲ 60 ਤਰੀਕਾਂ ਪਈਆਂ ਇਹਦੇ 'ਚ 50 ਤਰੀਕਾਂ ਪਈਆਂ ਸੰਮਣ ਤੱਕ ਨਹੀਂ ਕੀਤੇ ਮੈਂ ਇਹ ਕਹਿ ਰਿਹਾ ਕਿ ਗੱਲ ਇਹ ਜੀ ਇਹਦੇ ਜੁਡੀਸ਼ਰੀ 'ਚ ਲਿੰਕ ਆ ਸਾਫ਼ ਜੀ ਗੱਲ ਆ ਅਤੇ ਇਹਦੇ 'ਤੇ ਕੋਈ ਉਹਨਾਂ ਦੇ ਜੀ ਜੀਜਾ ਜੀ ਜਿਹੜੇ ਆ ਸਾਬਕਾ ਜੱਜ ਨਹੀਂ ਗਏ ਹਾਈਕੋਰਟ ਦੇ ਅਤੇ ਇੱਕ ਤੁਸੀਂ ਮੇਰੀ ਗੱਲ ਹੁਣ ਇੱਥੇ ਆ ਜਾਈਏ ਮੇਰੀ ਗੱਲ ਸੁਣੋ ਜਿਹੜੀ ਧਾਰਾ ਮੇਰੀ ਗੱਲ ਭਾਜੀ ਪਲੀਜ਼ ਜਦੋਂ ਪੁੱਛਦੇ ਆ ਅੱਗੋਂ ਜਵਾਬ ਤਾਂ ਲੈ ਲਓ ਇੱਦਾਂ ਤਾਂ ਨਾ ਕਰੋ ਗੱਲ ਇਹ ਤੁਹਾਨੂੰ ਦੱਸਦਾ ਹਾਂ ਕਿ ਜਿਹੜਾ ਉਹਦੇ ਵਿੱਚ ਅਫੈਂਸ ਲਿਖਿਆ ਆ ਉਹ ਹੈਗਾ ਨੋਨ ਅਵੇਲੇਬਲ ਉਹਦੇ 'ਚ ਵਾਰੰਟ ਦੀ ਲੋੜ ਨਹੀਂ ਹੁੰਦੀ ਬੁਲਾਇਆ ਕਿਉਂਗਾ ਕੋਰਟ ਉਹਨਾਂ 'ਤੇ ਇਹਨਾਂ ਨੂੰ ਸੱਦਣ ਦੀ ਲੋੜ ਕੀ ਸੀ ਜਦੋਂ ਬਾਹਰ ਭੱਜਣ ਦੀ ਤਿਆਰੀ ਕਰ ਰਹੇ ਸੀ ਬਾਹਰ ਭੱਜਣ ਦੀ ਤਿਆਰੀ ਕਰ ਰਹੇ ਮੇਰੀ ਗੱਲ ਸੁਣੋ ਮਨਪ੍ਰੀਤ ਬਾਦਲ ਲੱਭ ਗਿਆ ਕਿਹਦੀ ਜੀ ਅੱਜ ਆ ਹਾਂਜੀ ਅਤੇ ਮੈਂ ਉਸ ਤੋਂ ਬਾਅਦ ਉਹਨਾਂ ਦੀ ਉਸ ਦਿਨ ਜਿੱਦਣ ਤਰੀਕ ਸੀਗੀ ਉਹ ਤਰੀਕ 'ਤੇ ਪੇਸ਼ ਹੀ ਨਹੀਂ ਹੋਏ ਉਹ ਸਰ ਤਰੀਕ 'ਤੇ ਪੇਸ਼ ਹੀ ਨਹੀਂ ਹੋਏ ਜਿੱਦਣ ਉਹਨਾਂ ਨੇ ਸਬਮਿਟ ਕਰਾਉਣੇ ਸੀ ਡਾਕੂਮੈਂਟ ਉਹ ਕੋਰਟ 'ਚ ਹੀ ਨਹੀਂ ਗਏ
नहीं यकीन तो इधर देख लो, मतलब यू आर ट्राइंग टू डिफेंड हिम एज अपनी पूरे जोर ला के। मैं तुहानू कह रहा कि एक मैं तुहानू डॉक्यूमेंट दिखा देना, मैं तुहानू डॉक्यूमेंट दे देना जी, तरीक पई है जिदन एक्नोलेज हो गया उन्हों की 12 दिन विद कंडीशन, उस तो बाद एक तरीक पई कोर्ट की, कोर्ट च पेश ही नहीं हो। थाने जी मेरी गल सुनो, मैं पुलिस निगा, मैं वकील तौर पर एक कोशिश कर रहा यह दसण की कि एक गलत परसैप्शन क्रिएट करने की कोशिश की जा रही पंजाब दे विच। हुण तुसीं उहदे च वीडियो देख लो, कहिंदे थाने से रिपोर्ट करके आ, तुसीं चंडीगढ़ थाने से जाके चैक कर लो, नहीं हो सकता जी। मेरी गल सुनो, मैं पुलिस तो उत्ते जी इनवैसटीगेटिंग एजेंसी तो, मैं इनवैसटीगेटिंग एजेंसी तो उत्ते जी जी। वीडियो तुहानू व्हाट्सएप ते फॉरवर्ड कर देने, जे देखनी है देख सकते, की देखो एक नाले जी उन्हें कैंसर कल, उन्होंने किया कि कैंसर क्लेम में इलाज करवाना जी, ठीक है जी। जहाँ एक भाजी प्लीज मेरी बेनती है 1-to-1 कर लो, जो चाहिए ना लो 1-to-1 ला लो, 1-to-1 ला लो मैनू दसो कादी वीडियो देखनी, मैं तुम दिखा देना। आलो जी देखो प्लीज, आ वीडियो देख लो जी, आ जिहड़े बंदे ना हाथ मिला रहे आ, लो जी देखो बस इधर रखो, बस इधर अच्छे रखो, गल यही चलती ना इलेक्शन फंड करदा सीगा गुरदेव सिंह देबी जी। बड़ी लीगल गल समझने की कोशिश करो, जिहड़ा सैक्शन 3 है मनी लॉन्डरिंग एक्ट का, उस की हुंदा है कि जदों कोई चीज क्राइम होया उहदे तों जिहड़े पैसे आए आ उह पैसे लास्ट कित्थे यूज होए आ, कौन उहदा बेनीफिशरी कौन आ, वो बेनीफिशरी कोर्ट के ऑर्डर के जज साहब ने प्राइमा फसाई कहा कि ये सुखपाल सिंह खहरा आ, ता करके उन्होंने जदों उन्होंने सुप्रीम कोर्ट के कहते मैं रिलीफ मिल गया, रिलीफ मिलन के बाद भी प्रोसीडिंग ड्रॉप नहीं हुई, कारण है कि एविडेंस इन्ने स्ट्रोंग आ, नहीं होया जी, नहीं होया जी, नहीं होया जी।